वाहिगुरू जी का खालसा वाहिगुरू जी की फतेह। वीरों ते भैनों ते भराओ साडा ब्लॉग देखने वाले ਵੱਧ ਤੋਂ ਵੱਧ ਦਿਨ ਸ਼ੇਅਰ ਤੇ ਲਾਈਕ ਕਰਿਆ ਕਰੋ ਜੋ ਸਾਡੀ ਸਪੋਰਟ ਹੋ ਸਕੇ। ਅਸੀਂ ਮਸ਼ੀਨ ਦਾ ਕੰਮ ਨਿਬੇੜਦਾ ਸੀ, ਸਾਡਾ ਫੀਡਰ ਦਾ ਕੰਮ ਰਹਿੰਦਾ ਸੀ, ਉਹ ਅਸੀਂ ਬਿਲਡਿੰਗ ਦਾ ਕਰ ਲਿਆ। ਆ ਅਸੀਂ ਸਪਰੋਟ ਪਾਉਣੇ ਨਵੇਂ ਤੇ ਇੱਧਰ ਸਾਡਾ ਬੈਰਿੰਗ ਦੀਆਂ ਸੀਟਾਂ ਬਣਾਉਣ ਵਾਲੀਆਂ ਸੀ, ਉਹ ਅਸੀਂ ਬਣਾ ਲਈਆਂ। ਠੀਕ ਆ, ਹੁਣ ਅਸੀਂ ਇਹਦੇ 'ਚ ਆਹ ਸਪਰੋਟ ਪਾ ਕੇ ਤੇ ਅਸੀਂ ਇਹ ਫੀਡਰ ਦੀ ਚੈਨ ਫਿੱਟ ਕਰਕੇ ਤੇ ਬਾਅਦ ਵਿੱਚ ਸਾਡਾ ਕਟਰ ਦਾ ਇਕੱਲੇ ਦਾ ਕੰਮ ਰਹਿ ਜਾਊਗਾ ਤੇ ਉਹ ਅਸੀਂ ਉਦੋਂ ਬਾਅਦ ਚ ਕਰਾਂਗੇ। ਹੁਣ ਅਸੀਂ ਆ ਫੀਡਰ ਦਾ ਕੰਮ ਕਰ ਰਹੇ ਹਾਂ ਇਸ ਟਾਈਮ ਤੇ ਬਾਕੀ ਦਾ ਬਲੌਗ ਕੱਲ ਦੇ ਬਲੌਗ 'ਚ ਤੁਹਾਨੂੰ ਦਿਖਾਵਾਂਗੇ। डॉक्टर ले आना ही है अभी। वाहिगुरू जी का खालसा वाहिगुरू जी की फतेह।